ਹੈਲੋ ਹਾਂਜੀ ਫਰੈਂਡਸ ਕਿੱਦਾਂ ਹੋ ਸਾਰਿਆਂ ਨੇ ਆਈ ਹੋਪ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ ਪੀਟੀ ਵਿਦ ਰਣਦੀਪ ਸਰ। ਤਾਂ ਫਰੈਂਡਸ ਅੱਜ ਆਪਾਂ ਆਇਲਸ ਸਟੂਡੈਂਟਸ ਵਾਸਤੇ ਇੱਕ ਵੀਡੀਓ ਲੈ ਕੇ ਆ ਰਹੇ ਹਾਂ ਆਇਲਸ ਲਿਸਨਿੰਗ ਦੀ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਨੂੰ ਆਇਲਸ ਲਿਸਨਿੰਗ ਦੇ ਅੰਦਰ ਵੀ ਪ੍ਰੋਬਲਮ ਆਉਂਦੀ ਹੈ ਤੇ ਉਹ ਕਹਿੰਦੇ ਆ ਕਿ ਸਾਨੂੰ ਨਾ ਪਤਾ ਹੀ ਨਹੀਂ ਲੱਗਦਾ ਕਿ ਜਿਹੜੀ ਆਇਲਸ ਲਿਸਨਿੰਗ ਹੈ ਉਹ ਚੱਲਦੀ ਰਹਿੰਦੀ ਹੈ ਤਾਂ ਅਸੀਂ ਆਪਦੇ ਜਿਹੜੇ ਆਨਸਰ ਹੈ ਉਹ ਈਜ਼ੀਲੀ ਨੋਟ ਡਾਊਨ ਨਹੀਂ ਕਰ ਪਾਉਂਦੇ। ਤਾਂ ਚਲੋ ਆਪਾਂ ਟਾਈਮ ਨਾਲ ਵੇਸਟ ਕਰਦੇ ਹੋਏ ਆਪਾਂ ਚੱਲਦੇ ਹਾਂ ਆਇਲਸ ਲਿਸਨਿੰਗ ਦੇ, ਤੇ ਅੱਜ ਆਪਾਂ ਤੁਹਾਨੂੰ ਸਿਖਾਉਣਾ ਕਿ ਆਇਲਸ ਲਿਸਨਿੰਗ ਨੂੰ ਆਪਾਂ ਕਿਸ ਤਰ੍ਹਾਂ ਸੋਲਵ ਕਰ ਸਕਦੇ ਹਾਂ। ਤਾਂ ਅੱਜ ਆਪਾਂ ਸਾਰੇ ਦੀ ਸਾਰੀ ਜਿਹੜੀ ਲਿਸਨਿੰਗ ਹੈ ਉਹਦੇ ਸਾਰੇ ਦੇ ਸਾਰੇ ਆਨਸਰਸ ਨੋਟ ਡਾਊਨ ਕਰਾਂਗੇ, ਠੀਕ ਹੈ। ਤੇ ਆਪਾਂ ਤਰੀਕਾ ਸਿੱਖਾਂਗੇ ਕਿ ਆਪਾਂ ਆਇਲਸ ਨੂੰ ਦੀ ਲਿਸਨਿੰਗ ਨੂੰ ਇੱਕ ਕਰਨ ਦਾ ਸੌਖਾ ਤਰੀਕਾ ਹੈ ਕਿ ਆਪਾਂ ਇਸ ਨੂੰ ਕਿਸ ਤਰ੍ਹਾਂ ਸੋਲਵ ਕਰਨਾ ਹੈ, ਕਿਸ ਤਰ੍ਹਾਂ ਆਪਾਂ ਕੰਸਨਟ੍ਰੇਸ਼ਨ ਰੱਖਣੀ, ਕਿਸ ਤਰ੍ਹਾਂ ਆਪਾਂ ਸੁਣਨਾ ਹੈ। ਤਾਂ ਚਲੋ ਦੇਖਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਸੈਕਸ਼ਨ 1 ਆ ਚੁੱਕਿਆ, ਠੀਕ ਹੈ। ਇਹਦੇ ਅੰਦਰ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਸੈਕਸ਼ਨ 4 ਸੈਕਸ਼ਨ ਹੁੰਦੇ ਜਿਹਦੇ ਅੰਦਰ 10-10 ਕੁਐਸਚਨ ਹੁੰਦੇ ਆ, ਠੀਕ ਹੈ, 10-10। ਤੇ ਆਪਾਂ ਹੁਣ ਸਟਾਰਟ ਕਰਦੇ ਹਾਂ ਜੀ। Cambridge English, IELTS 12, Tests 5 to 8. Published by Cambridge University Press and Cambridge English Language Assessment 2017. This recording is copyright. CD1. Test 5. You will hear a number of different recordings and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 sections. ਤੁਹਾਨੂੰ ਕਹਿ ਰਿਹਾ ਕਿ ਜਿਹੜੀ ਹਰ ਕੋਈ ਰਿਕਾਰਡਿੰਗ ਹੈ, ਠੀਕ ਹੈ, ਉਹ ਤੁਹਾਨੂੰ ਇੱਕ ਵਾਰੀ ਸੁਣਾਈ ਜਾਊਗੀ ਤੇ ਇਸ ਦੇ ਜਿਹੜੇ ਸੈਕਸ਼ਨਸ ਹੈ ਉਹ 4 ਸੈਕਸ਼ਨਸ ਹੁੰਦੇ। At the end of the test, you will be given 10 minutes to transfer your answers to an answer sheet. ਇਸ ਟੈਸਟ ਤੋਂ ਬਾਅਦ ਤੁਹਾਨੂੰ 10 ਮਿੰਟ ਦਾ ਟਾਈਮ ਦਿੱਤਾ ਜਾਊਗਾ ਤਾਂ ਜੋ ਕਿ ਜਿਹੜੇ ਥੋੜੇ ਸਾਰੇ ਆਨਸਰਸ ਹੈ ਉਹ ਤੁਸੀਂ ਆਪਦੇ ਨੋਟਬੁੱਕ ਤੇ ਜਿਹੜਾ ਆਪਾਂ ਨੂੰ ਐਗਜ਼ਾਮ ਦੇ ਅੰਦਰ ਪੇਪਰ ਮਿਲਦਾ ਹੈ ਆਪਾਂ ਉੱਥੇ ਕੀ ਟ੍ਰਾਂਸਫਰ ਕਰ ਸਕਦੇ ਹਾਂ। Now turn to section 1. ਹੁਣ ਕਹਿ ਰਿਹਾ ਕਿ section 1 ਤੁਹਾਡਾ ਸਟਾਰਟ ਹੋ ਚੁੱਕਿਆ ਹੈ। Section 1. You will hear a man inquiring in a tourist centre about activities suitable for families. First, you have some time to look at questions 1 to 4. ਹੁਣ ਕਹਿੰਦਾ ਤੁਹਾਡੇ ਕੋਲੇ ਕੁਝ ਟਾਈਮ ਹੈ ਜਿਹਦੇ ਅੰਦਰ ਕਿ ਤੁਸੀਂ 4 ਦੇ ਜਿਹੜੇ 4 ਦੇ 4 ਕੁਐਸਚਨਸ ਹੈ ਉਹਨਾਂ ਨੂੰ ਇੱਕ ਵਾਰੀ ਦੇਖ ਲਓ। ਯਾਨੀ ਕਿ ਦੇਖਣ ਦਾ ਮਤਲਬ ਕਿ ਆਪਾਂ ਜਿਹੜੇ ਸਾਰੇ ਕੁਐਸਚਨਸ ਹੈ, ਠੀਕ ਹੈ, ਉਹਨਾਂ ਨੂੰ ਈਜ਼ੀਲੀ ਆਪਾਂ ਦੇਖ ਲਈਏ ਛੇਤੀ ਜੀ, ਠੀਕ ਹੈ। ਜਿਹੜੇ ਇੰਪੋਰਟੈਂਟ ਕੀਵਰਡਸ ਆ ਉਹਨਾਂ ਨੂੰ ਅੰਡਰਲਾਈਨ ਕਰ ਲਈਏ, ਪਲੱਸ ਜਿਹੜੇ ਵੀ ਹੁਣ ਆਪਾਂ ਨੂੰ ਕੁਐਸਚਨ ਦੇ ਆਨਸਰ ਸੁਣਨਗੇ ਆਪਾਂ ਉਹ ਨੋਟ ਡਾਊਨ ਕਰਨੇ ਆ। You will see that there is an example that has been done for you. On this occasion only, the conversation relating to this will be played first. Hi, can I help you? I'd like to find out if you have any excursions suitable for families. Sure. How about taking your family for a cruise? We have a steamship that takes passengers out several times a day. It's over 100 years old. The cruise takes place on a steamship. So steamship has been written in the space. ਹੁਣ ਦੇਖ ਲਓ ਆਪਾਂ ਨੂੰ ਐਗਜ਼ਾਮਪਲ ਸੁਣਾਈ ਗਈ ਹੈ ਕਿ ਫੈਮਿਲੀ ਕਜ਼ਨਸ ਦੇ ਬਾਰੇ ਵੀ, ਠੀਕ ਹੈ। ਤੇ ਇਸ ਤਰ੍ਹਾਂ ਹੀ ਕਿ ਆਪਣੇ ਜਿਹੜੇ ਕੁਐਸਚਨਸ ਆ ਉਹ ਸਟਾਰਟ ਹੋ ਜਾਣਗੇ ਤੇ ਆਪਾਂ ਸਾਰੇ ਹੀ ਕੁਐਸਚਨਸ ਨੂੰ ਈਜ਼ੀਲੀ ਆਪਾਂ ਸੁਣਨਾ ਹੈ ਕੰਸਨਟ੍ਰੇਸ਼ਨ ਨਾਲ ਤੇ ਆਪਣਾ ਜਿਹੜਾ ਆਨਸਰ ਹੈ ਆਪਣਾ ਉਹ ਧਿਆਨ ਨਾਲ ਆਪਾਂ ਨੋਟ ਡਾਊਨ ਕਰਨਾ ਹੈ। Now we shall begin. You should answer the questions as you listen because you will not hear the recording a second time.
ਕਹਿੰਦੇ ਜਿਹੜੀ ਰਿਕਾਰਡਿੰਗ ਹੈ ਤੁਹਾਨੂੰ ਸਿਰਫ ਇੱਕ ਵਾਰੀ ਹੀ ਸੁਣਾਈ ਜਾਊਗੀ, ਸੈਕਿੰਡ ਵਾਰੀ ਤੁਹਾਨੂੰ ਰਿਕਾਰਡਿੰਗ ਨਹੀਂ ਸੁਣਾਈ ਜਾਊਗੀ। ਇਸ ਕਰਕੇ ਤੁਸੀਂ ਕੀ ਹੈ ਬਹੁਤ ਜ਼ਿਆਦਾ ਕੰਸਨਟ੍ਰੇਸ਼ਨ ਦੇ ਨਾਲ ਸੁਣਨਾ ਹੈ। Listen carefully and answer questions 1 to 4. 1 ਤੋਂ 4 ਕਹਿੰਦੇ ਕੁਐਸਚਨ ਸੁਣੋ ਤੇ ਉਹਨਾਂ ਦੇ ਆਨਸਰਸ ਦੇ ਜਵਾਬ ਦਿਓ, ਯਾਨੀ ਕਿ ਉਹ ਤੁਸੀਂ ਨੋਟ ਡਾਊਨ ਕਰਕੇ ਲਾਸਟ ਦੇ ਅੰਦਰ ਤੁਸੀਂ ਆਪਣੀ ਨੋਟਬੁੱਕ ਤੇ ਟ੍ਰਾਂਸਫਰ ਕਰ ਲੈਣੇ ਹੈ। Hi, can I help you? I'd like to find out if you have any excursions suitable for families. Sure. How about taking your family for a cruise? We have a steamship that takes passengers out several times a day. It's over 100 years old. That sounds interesting. How long is the trip? About an hour and a half. And don't forget to take pictures of the mountains. They're all around you when ਹੁਣ ਦੇਖੋ ਇਹਨਾਂ ਨੇ ਕੀ ਹੈ ਸਾਈਨੋਨਿਮਸ ਯੂਜ਼ ਕੀਤਾ, ਕਹਿੰਦੇ ਪਿਕਚਰਸ, ਇੱਥੇ ਫੋਟੋਸ ਆਫ ਦਾ ਮਾਊਂਟੇਨਸ, ਠੀਕ ਹੈ। ਤਾਂ ਆਪਣਾ ਜਿਹੜਾ ਆਨਸਰ ਕੀ ਹੈ ਉਹ ਮਾਊਂਟੇਨਸ, ਠੀਕ ਹੈ। ਇਸ ਤਰ੍ਹਾਂ ਕੀ ਆਪਾਂ ਸਾਰੀ ਰਿਕਾਰਡਿੰਗ ਸੁਣਨੀ ਹੈ ਤੇ ਆਪਦੇ ਆਨਸਰਸ ਨੂੰ ਨੋਟ ਡਾਊਨ ਕਰਨਾ ਹੈ। when you're on the boat and they look fantastic. Okay. And I assume there's a cafe or something on board? Sure. How old are your children? My daughter's 15 and my son's 7. Right. Well, there are various things you can do once you've crossed the lake to make a day of it. One thing that's very popular is a visit to the country farm. You're met off the boat by the farmer and he'll take you to the holding pens where the sheep are kept. Children love feeding them. My son would love that. He really likes... ਸਾਬ ਬਹੁਤ ਜ਼ਿਆਦਾ ਉਹ ਸਿੰਪਲੀ ਬੋਲ ਰਿਹਾ ਹੈ, ਠੀਕ ਹੈ, ਕਿ ਜਿਹੜਾ ਕੀ ਹੈ ਵੀ ਸ਼ੀਪ ਦੇ ਫਾਰਮ ਦੇ ਵਿਜ਼ਿਟ ਬਾਰੇ ਉਹ ਦੱਸ ਰਿਹਾ, ਠੀਕ ਹੈ। ਇਸ ਤਰ੍ਹਾਂ ਕੀ ਆਪਾਂ ਹੁਣ ਆਪਣਾ ਜਿਹੜਾ ਕੁਐਸਚਨ ਸਟਾਰਟ ਹੋਊਗਾ, ਠੀਕ ਹੈ, ਸੈਕਿੰਡ ਫਿਲਅਪ, ਤੇ ਆਪਾਂ ਉਹਨੂੰ ਕੀ ਹੈ ਈਜ਼ਲੀ ਕੰਸਨਟ੍ਰੇਸ਼ਨ ਨਾਲ ਸੁਣਨਾ ਹੈ ਤੇ ਆਪਦਾ ਆਨਸਰ ਨੋਟ ਡਾਊਨ ਕਰਨਾ ਹੈ। animals. Well, there's also a 40-minute trek round the farm on a horse if he wants. ਫਾਰਮ ਔਨ ਏ ਹੌਰਸ, ਠੀਕ ਹੈ, ਉਹ ਈਜ਼ਲੀ ਬੋਲ ਦਿੱਤਾ ਉਹਨੇ ਆਪਣਾ ਆਨਸਰ ਕਿ 40 ਮਿੰਟਸ ਦਾ ਰਾਈਡ ਹੋਊਗਾ ਕਿਹਦੇ ਤੇ, ਹੌਰਸ ਤੇ, ਠੀਕ ਹੈ। ਤਾਂ ਆਪਣਾ ਸੈਕਿੰਡ ਆਨਸਰ ਕੀ ਹੋ ਗਿਆ, ਹੌਰਸ। Do you think he'd manage it? He hasn't done that before. Sure. It's suitable for complete beginners. Good. And again, visitors are welcome to explore the farm on their own, as long as they take care to close gates and so on. There are some very beautiful gardens along the side of the lake which ਵੈਰੀ ਬਿਊਟੀਫੁਲ ਗਾਰਡਨ ਔਨ ਦਾ ਸਾਈਡ ਆਫ ਦਾ ਲੇਕ, ਠੀਕ ਹੈ। ਆਪਾਂ ਨੂੰ ਆਨਸਰ ਬੋਲ ਚੁੱਕੇ ਹੈ ਕਿ ਫਾਰਮਸ ਗਾਰਡਨਸ also belong to the farm. They'll be just at their best now. You could easily spend an hour or two there. Okay. Well, that all sounds good. And can we get lunch there? You can, and it's very good, though it's not included in the basic cost. ਆ ਦੇਖੋ ਕਹਿੰਦਾ ਕਿ ਹੁਣ ਇੱਥੇ ਆਪਾਂ ਨੂੰ ਕੀ ਹੈ, ਆਪਣਾ ਜਿਹੜਾ ਫੋਰਥ ਆਨਸਰ ਹੈ ਉਹ ਲੰਚ ਬੋਲ ਚੁੱਕੇ ਹੈ। You pay when you get there. Right. ਤਾਂ ਇਸੇ ਤਰ੍ਹਾਂ ਹੀ ਕੀ ਹੈਗਾ, ਆਪਾਂ ਜਿਹੜੇ ਆਪਣੇ 4 ਕੁਐਸਚਨਸ ਤੇ ਆਪਾਂ ਆਪਣੇ ਕੁਐਸਚਨਸ ਦੇ ਆਨਸਰਸ ਆਪਾਂ ਨੋਟ ਡਾਊਨ ਕਰ ਲਏ, ਠੀਕ ਹੈ। ਜਿਵੇਂ ਕਿ ਫਸਟ ਦਾ ਕੀ ਉਹਨੇ ਬੋਲਿਆ ਸੀ ਮਾਊਂਟੇਨਸ, ਸੈਕੰਡ ਹੌਰਸ, ਥਰਡ ਗਾਰਡਨਸ, ਫੋਰਥ ਲੰਚ। ਆਪਾਂ ਇਸ ਤਰ੍ਹਾਂ ਹੀ ਕੀ ਹੈ ਸਾਰੇ ਕੁਐਸਚਨ ਦੇ ਆਨਸਰ ਆਪਾਂ ਨੋਟ ਡਾਊਨ ਕਰ ਲੈਣੇ ਆ ਆਪਣੇ ਕੁਐਸਚਨ ਪੇਪਰ ਤੇ। ਉਸ ਤੋਂ ਬਾਅਦ ਜਿਹੜੇ ਸਾਰੇ ਆਫਟਰ ਜਦੋਂ ਆਪਣੀ ਲਿਸਨਿੰਗ ਖਤਮ ਹੁੰਦੀ ਹੈ ਆਪਾਂ ਸਾਰੇ ਆਨਸਰਸ ਜਿਹੜੇ ਹੈਗੇ ਉਹ ਟ੍ਰਾਂਸਫਰ ਕਰ ਦਾਂਗੇ ਆਪਣੀ ਨੋਟਬੁੱਕ ਤੇ। ਤਾਂ ਚਲੋ ਆਪਾਂ ਨੈਕਸਟ ਸੁਣ ਕੇ ਦੇਖਦੇ ਹਾਂ ਕਿ ਨੈਕਸਟ 5th to 10th ਤੱਕ। Before you hear the rest of the conversation, you have some time to look at questions 5 to 10. ਕਹਿੰਦੇ ਰਿਕਾਰਡਿੰਗ ਸਟਾਰਟ ਹੋਣ ਤੋਂ ਪਹਿਲਾਂ ਤੁਹਾਡੇ ਕੋਲ ਕੁਝ ਟਾਈਮ ਹੈ ਕਿ ਤੁਸੀਂ 5 to 10 ਜਿਹੜੇ ਆਪਦੇ ਕੁਐਸਚਨਸ ਹੈ ਉਹਨਾਂ ਤੇ ਜਲਦੀ ਤੋਂ ਜਲਦੀ ਨਿਗਾਹ ਮਾਰ ਲਓ, ਠੀਕ ਹੈ, ਤੇ ਜਿਹੜੇ ਇੰਪੋਰਟੈਂਟ ਕੀਵਰਡਸ ਹੈ ਉਹਨਾਂ ਨੂੰ ਅੰਡਰਲਾਈਨ ਕਰ ਲਓ। ਜਿਵੇਂ ਹੁਣ ਮੈਂ ਤੁਹਾਨੂੰ ਦੱਸ ਵੀ ਦਊਂਗਾ ਫਿਰ ਵੀ ਕਿ ਜਿਵੇਂ ਸਾਈਕਲਿੰਗ ਟ੍ਰਿਪਸ ਹੈ, ਸਾਈਕਲਿੰਗ ਟ੍ਰਿਪਸ ਦੇ ਅੰਦਰ ਕੀ ਦਿਖਾ ਰਿਹਾ, ਠੀਕ ਹੈ, ਵੀ ਸਾਈਕਲਿਸਟ ਐਕਸਪਲੋਰ ਕਰਦੇ ਆ ਬਲੈਕ ਰੋਡ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਬਲੈਕ ਰੋਡ ਉਹ ਜ਼ਰੂਰ ਬੋਲੂਗਾ, ਠੀਕ ਹੈ। ਇੱਥੇ ਆਪਦਾ ਜਿਹੜਾ ਟਿਕ ਮਾਰਕ ਕਰ ਲਓ, ਦੈਨ ਕੀ ਹੈ ਤੁਹਾਨੂੰ ਜਿਹੜੀ 5th ਫਿਲਅਪ ਹੈ ਉਹਦੇ ਬਾਰੇ ਈਜ਼ਲੀ ਪਤਾ ਲੱਗ ਜੇ, ਠੀਕ ਹੈ। ਉਸ ਤੋਂ ਬਾਅਦ ਕੀ ਕਹਿ ਰਿਹਾ, ਓਨਲੀ ਸੂਟੇਬਲ ਫॉर ਸਾਈਕਲਿਸਟ ਹੂ ਹੈਵ ਸਮ, ਜਿਨ੍ਹਾਂ ਕੋਲੇ ਕੁਝ ਚੀਜ਼ਾਂ ਉਹ ਕੁਝ ਚੀਜ਼ਾਂ ਦੇ ਬਾਰੇ ਦੱਸੂਗਾ ਕਿ ਉਹ ਸੂਟੇਬਲ ਉਹਨਾਂ ਵਾਸਤੇ ਬਹੁਤ ਵਧੀਆ ਹੈ, ਠੀਕ ਹੈ। ਇਸ ਨੂੰ ਆਪਾਂ ਟਿਕ ਮਾਰਕ ਕਰ ਦੇਣਾ ਹੈ, ਅੰਡਰਲਾਈਨ ਕਰ ਲਓ।
ਉਸ ਤੋਂ ਬਾਅਦ ਸਾਈਕਲਿਸਟ ਨੂੰ ਕੀ ਲੋੜ ਪੈਂਦੀ ਹੈ, ਰਿਪੇਅਰ ਕਿਟ, ਫੂਡ ਐਂਡ ਡਰਿੰਕ, ਤੇ ਥਰਡ ਵੀ ਚੀਜ਼ ਉਹ ਬੋਲੂਗਾ। ਠੀਕ ਹੈ, ਇਸ ਤਰ੍ਹਾਂ ਕੀ ਆਪਾਂ ਸਾਰੇ ਦੇ ਸਾਰੇ ਆਪਾਂ ਨੋਟ ਡਾਊਨ ਕਰਨੇ ਹੁੰਦੇ ਆ। ਕੋਸਟ ਦੀ ਗੱਲ ਕਰੂਗਾ, ਕੋਸਟ ਆਪਾਂ ਕਿੰਨੇ ਡਾਲਰ, ਠੀਕ ਹੈ, ਕਿੰਨੇ ਡਾਲਰਸ ਹੈਗੇ ਨਾ, ਠੀਕ ਹੈ, ਇੱਥੇ ਨੋਟ ਡਾਊਨ ਕਰੂਗਾ, ਬੋਲੂਗਾ ਆਪਾਂ ਨੂੰ, ਤੇ ਆਪਾਂ ਨੋਟ ਡਾਊਨ ਕਰਨਾ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰੇ ਦੇ ਸਾਰੀ ਰਿਕਾਰਡਿੰਗ ਸੁਣਨੀ ਹੈ ਤੇ ਆਪਦੇ ਆਨਸਰਸ ਨੂੰ ਨੋਟ ਡਾਊਨ ਕਰਨਾ ਹੈ। ਸਟਾਰਟ। Now listen and answer questions 5 to 10. 5 to 10 ਕੁਐਸਚਨ ਦਾ ਆਨਸਰ ਦਿਓ ਸੁਣ ਕੇ। So, is there anything else to do over on that side of the lake? Well, what you can do is take a bike over on the ship and then go on a cycling trip. There's a Cycling. trail there called the Back Road. You could easily Back road. spend 3 or 4 hours exploring it, and the scenery's wonderful. They'll give you a map when you get your ticket for the cruise. ਕਹਿੰਦੇ ਉਹ ਬੋਲ ਚੁੱਕੇ ਕਿ ਤੁਹਾਨੂੰ ਕਿ ਮੈਪ ਦਿੱਤਾ ਜਾਊਗਾ। ਠੀਕ ਹੈ, ਜਸਟ ਇਹਨਾਂ ਦੇ ਸਾਈਨੋਨਿਮ ਵੱਖਰੇ ਹੁੰਦੇ ਆ। ਠੀਕ ਹੈ, ਸਾਈਨੋਨਿਮਸ ਇਹ ਯੂਜ਼ ਕਰਦੇ ਆ, ਪੈਰਾਫਰੇਜ਼ ਕਰਦੇ ਆ। ਠੀਕ ਹੈ, ਇਸੇ ਚੀਜ਼ ਨੂੰ ਆਪਾਂ ਧਿਆਨ 'ਚ ਰੱਖਣਾ ਹੁੰਦਾ ਹੈ। ਲਿਸਨਿੰਗ ਦੇ ਅੰਦਰ ਇਹੀ ਇੰਪੋਰਟੈਂਟ ਹੈ ਕਿ ਆਪਾਂ ਕੀ ਹੈ, ਉਹ ਆਪਾਂ ਨੂੰ ਪੈਰਾਫਰੇਜ਼ ਕਰਕੇ ਦੱਸਣਗੇ ਤੇ ਆਪਾਂ ਉਸੇ ਚੀਜ਼ ਨੂੰ ਨੋਟ ਡਾਊਨ ਕਰ। There's no extra charge. What's the ਉਹਦਾ ਕੀ trail ਹੈ, ਐਕਸਟਰਾ ਚਾਰਜ ਨਹੀਂ ਹੈਗਾ ਜਿਹੜਾ ਕਿ ਤੁਹਾਨੂੰ ਮੈਪ ਪ੍ਰੋਵਾਈਡ ਕਰਨਗੇ। like in terms of difficulty? Quite challenging in places. It wouldn't be suitable for your 7-year-old. It needs someone who's got a bit more experience. ਮੋਰ ਐਕਸਪੀਰੀਅੰਸ। ਠੀਕ ਹੈ, ਆਪਾਂ ਇਹ ਵੀ ਹੁਣ ਆਪਣਾ ਜਿਹੜਾ ਆਨਸਰ ਆਪਣਾ 6th ਉਹ ਐਕਸਪੀਰੀਅੰਸ ਆਪਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਨੇ ਐਕਸਪੀਰੀਅੰਸ ਕਿਹਾ ਹੈ, ਆਪਾਂ ਉਹੀ ਨੋਟ ਡਾਊਨ ਕਰ ਲਾਂਗੇ। Well, my daughter loves cycling, and so do I, so maybe the two of us could go, and my wife and son could stay on the farm. That might work out quite well. But we don't have bikes here. ਬਾਈਕਸ ਨਹੀਂ ਹੈਗੀਆਂ Is ਸਾਡੇ there ਕੋਲ। somewhere ਉਹ ਕਹਿ ਰਿਹਾ ਬਾਈਕਸ ਨਹੀਂ ਹੈਗੀਆਂ ਸਾਡੇ ਕੋਲੇ। we could rent them? Yes, there's a place here in the city. ਕਹਿੰਦੇ ਇੱਥੇ ਇੱਕ ਪਲੇਸ ਹੈਗੀ ਹੈ ਸਿਟੀ ਦੇ ਅੰਦਰ, It's called Ratcheson's. ਜਿਹਨੂੰ ਕੀ ਬੋਲਦੇ ਆ, ਰੈਚਸਨਸ। I'll just make a note of that. How do you spell it? R-A-T. ਆ ਦੇਖੋ ਹੁਣ ਜਿਵੇਂ ਕੀ ਹੈ ਕਿ ਆਪਾਂ ਨੂੰ ਜੇ ਕੋਈ ਡਿਫੀਕਲਟ ਵਰਡ ਜਿਹੜਾ ਹੈਗਾ ਆਪਾਂ ਨੂੰ ਐਗਜ਼ਾਮ ਦੇ ਅੰਦਰ ਬੋਲਿਆ ਜਾਂਦਾ ਹੈ ਤਾਂ ਉਹਦੇ ਆਪਾਂ ਨੂੰ ਸਪੈਲਿੰਗ ਵੀ ਦੱਸਣਗੇ। ਹੁਣ ਰੈਚੀਸਨਸ ਬੋਲ ਰਿਹਾ, ਕਈ ਸਟੂਡੈਂਟਸ ਨੂੰ ਸਪੈਲਿੰਗ ਨਹੀਂ ਆਉਂਦੀ, ਤਾਂ ਉਹ ਕੀ ਹੈ, ਜਿਵੇਂ ਉਹ ਸਪੈਲਿੰਗ ਬੋਲਣਗੇ ਉਹਨਾਂ ਨੂੰ ਨੋਟ ਡਾਊਨ ਕਰੋ। ਹੁਣ ਦੇਖੋ ਧਿਆਨ ਨਾਲ ਸਪੈਲਿੰਗ ਨੋਟ ਡਾਊਨ ਕਰੋ ਮੇਰੇ ਨਾਲ। C-H-E-S. Spell it? It's called Ratcheson's. ਰੈਚੀਸਨਸ। I'll just make a note of that. How do you spell it? ਕਹਿੰਦਾ ਤੁਸੀਂ ਸਪੈਲਿੰਗ ਦੱਸ ਸਕਦੇ ਹੋ? R-A-T-C-H-E-S-O-N-S. ਤਾਂ ਆ ਦੇਖ ਲਓ ਕਿ ਉਹਨਾਂ ਨੇ ਆਪਾਂ ਨੂੰ ਸਪੈਲਿੰਗਸ ਵੀ ਬੋਲ ਕੇ ਦੱਸਦੇ, R-A-T-C-H-E-S-O-N-S। ਠੀਕ ਹੈ, ਤਾਂ ਆਪਾਂ ਨੂੰ ਕੀ ਸਪੈਲਿੰਗਸ ਵੀ ਪਤਾ ਲੱਗ ਗਈ। It's just by the cruise ship terminal. ਕਹਿੰਦੇ ਇਹ ਕੀ ਹੈ, ਜਿਹੜਾ ਕਿ ਕਰੂਜ਼ ਸ਼ਿਪ ਟਰਮੀਨਲ ਦੇ ਬਹੁਤ ਜ਼ਿਆਦਾ ਨਜ਼ਦੀਕ ਹੈ। ਇਸੇ ਤਰ੍ਹਾਂ ਹੀ ਆਪਾਂ ਨੂੰ ਸਾਰੀ ਦੀ ਸਾਰੀ ਰਿਕਾਰਡਿੰਗ, ਸਾਰੀ ਲਿਸਨਿੰਗ ਇਸੇ ਬੇਸ ਤੇ ਹੁੰਦੀ ਹੈ। Okay. You'd also need to pick up a repair kit for the bike from there to take along with you, and you'd need to take along a snack and some water. It'd be best to get those ਤੁਸੀਂ ਕੀ ਹੈ, ਉੱਥੋਂ ਸਨੈਕ ਤੇ ਵਾਟਰ ਵੀ ਲੈ ਸਕਦੇ ਹੋ। in the city. Fine. That shouldn't be a problem. And I assume I can rent a helmet from the bike place. Sure, you should definitely get that. It's a great ride, but you want to be well prepared because it's very remote. You won't see any shops round there or anywhere to stay, so you need to get back in time for the last boat. Yeah. So what sort of prices are we looking at here? Let's see. That'd be 1 adult and 1 child for the cruise with farm tour. That's $117, and an adult and a child for the cruise only, so that's $214 altogether. Oh, wait a minute. How old did you say your daughter was? 15. Then I'm afraid it's $267 because she has to pay the adult fare, which is $75, instead of the child fare, which is $22. Sorry about that. That's okay. ਦੇਖੋ ਉਸਨੇ ਕੀ ਹੈ ਕਿ ਬਹੁਤ ਸਾਰੇ ਜਿਹੜੇ ਅਲੱਗ-ਅਲੱਗ ਫੈਮਲੀਜ਼ ਦੇ ਵਾਸਤੇ ਉਹਨਾਂ ਨੇ ਕੁਝ ਦੱਸੇ। ਠੀਕ ਹੈ, ਜਿਹੜੇ ਉਹਨਾਂ ਨੇ ਪ੍ਰਾਈਸ ਦੱਸਿਆ, ਜਿਵੇਂ ਕਿ ਹੁਣ ਅਡਲਟ ਹੋ ਚੁੱਕੇ ਸੀ ਉਹ, ਤੇ ਉਹ ਕੀ ਹੈ ਹੋਲ ਫੈਮਿਲੀ 'ਚ ਆ ਚੁੱਕੀ ਹੈ। ਠੀਕ ਹੈ, ਤਾਂ ਉਹਦੀ ਜਿਹੜੀ ਟੋਟਲ ਕੋਸਟ ਉਹਨੇ ਬੋਲਿਆ $267। ਤਾਂ ਆਪਾਂ ਕੀ ਹੈ 267 ਲਿਖਾਂਗੇ। 267 ਕਿਉਂ ਲਿਖਾਂਗੇ? ਕਿਉਂਕਿ ਇੱਥੇ ਇਹਨਾਂ ਨੇ ਦਿੱਤਾ ਹੋਇਆ ਵਨ ਵਰਡ, ਜਾਂ ਤਾਂ ਆਪਾਂ ਵਨ ਵਰਡ ਯੂਜ਼ ਕਰਨਾ ਹੈ ਜਾਂ ਆਪਾਂ ਨੰਬਰ ਯੂਜ਼ ਕਰਨੇ ਆ। ਹੁਣ ਓਬਵੀਅਸਲੀ ਆਪਾਂ ਨੂੰ ਪਤਾ ਹੈ ਕਿ ਆਪਾਂ 267 ਆਪਾਂ ਵਨ ਵਰਡਸ ਚਾਹੁੰਦਾ ਨਹੀਂਗਾ, ਤਾਂ ਆਪਾਂ ਯੂਜ਼ ਕਰਾਂਗੇ 267। ਠੀਕ ਹੈ,
ਤੇ ਇੱਥੇ ਆ ਜਾਊਗਾ $267। So how do we find... ਤਾਂ ਤੁਸੀਂ ਮੇਰੇ ਨਾਲ ਜਿਹੜੇ ਆਨਸਰਸ ਹੈ ਉਹ ਨਾਲ ਮਿਲਾ ਸਕਦੇ ਹੋ, ਰੀਚੈਕ ਕਰ ਸਕਦੇ ਹੋ। ਜਿਵੇਂ ਕਿ ਫਸਟ ਆਨਸਰ ਬੋਲਿਆ ਸੀ ਉਹਨਾਂ ਨੇ ਮਾਊਂਟੇਨਸ, ਸੈਕੰਡ ਹਾਊਸ, ਥਰਡ ਗਾਰਡਨ, ਫੋਰਥ ਲੰਚ, ਫਿਫਥ ਮੈਪ, ਸਿਕਸਥ ਐਕਸਪੀਰੀਅੰਸ, ਸੈਵਨਥ ਰੈਚਿਸੈਂਸ, 8 ਹੈਲਮਟ, ਨਾਈਟ ਸ਼ਾਪਸ, 10 267। ਇਸ ਤਰ੍ਹਾਂ ਕਿ ਆਪਾਂ ਲਿਸਨਿੰਗ ਨੂੰ ਬਹੁਤ ਜ਼ਿਆਦਾ ਬੂਸਟ ਕਰਾਂਗੇ ਆਪਾਂ ਇਸ ਦੇ ਅੰਦਰ ਸਕੋਰਸ। ਠੀਕ ਹੈ, ਮੈਂ ਤੁਹਾਨੂੰ ਕੱਲੀ ਹਰ ਸੈਕਸ਼ਨ ਡਿਟੇਲ ਦੇ ਅੰਦਰ ਸਮਝਾਇਆ ਕਰੂੰਗਾ। ਆਈ ਹੋਪ ਤੁਹਾਨੂੰ ਅੱਜ ਦਾ ਜਿਹੜਾ ਸੈਕਸ਼ਨ ਹੈ ਉਹ ਬਹੁਤ ਵਧੀਆ ਸਮਝ ਆਇਆ ਹੋਊਗਾ। ਠੀਕ ਹੈ, ਬਾਕੀ ਆਪਾਂ ਹੋਰ ਵੀ ਸੈਕੰਡ ਥਰਡ ਫੋਰਥ ਆਪਾਂ ਜਲਦੀ ਤੋਂ ਜਲਦੀ ਵੀਡੀਓਸ ਆਪਾਂ ਅਪਲੋਡ ਕਰਾਂਗੇ। ਥੈਂਕ ਯੂ। ਜੇਕਰ ਤੁਹਾਨੂੰ ਵਧੀਆ ਲੱਗਿਆ ਹੋਏ ਤਾਂ ਪਲੀਜ਼ ਸਬਸਕ੍ਰਾਈਬ ਐਂਡ ਚੈਨਲ ਨੂੰ ਸ਼ੇਅਰ ਕਰ ਦਿਓ।